इस वेले दी वड्डी खबर सिद्धू मूसेवाला कतलकांड नाल जुड़ी हुई आ रही है। दस दी कि इस कतल केस दे विच दो होर गैंगस्टर पंजाब पुलिस दे वल्लों गिरफ्तार किए गए ने। डीएसपी बिक्रमजीत सिंह बराड़ ने दो गैंगस्टर इस विच काबू किए ने। मेरे नाल मेरे सहयोगी वधेरी जानकारी लई सुशील मौजूद ने। सुशील जी, की जानकारी है तुहाडे कोल? जी सिमरन, अज डीएसपी बिक्रम बराड़ ने दो इथों बंदे जिहड़े हैगे ने फड़े हैगे ने बलौंगी दे विचों मोहाली चों। ਤੇ ਇਹਨਾਂ ਦੇ ਉੱਪਰ ਆਰੋਪ ਇਹ ਹੈਗਾ ਕਿ ਰਜਿੰਦਰ ਛੋਕਰ ਨਾਂ ਦੇ ਗੈਂਗਸਟਰ ਦੇ ਗੁਰਗੇ ਨੇ ਇਹ, ਤੇ ਸਿੱਧੂ ਮੂਸੇਵਾਲਾ ਮਰਡਰ ਦੇ ਵਿੱਚ ਇਹਨਾਂ ਦਾ ਵੀ ਕਾਫੀ ਵੱਡਾ ਰੋਲ ਹੈਗਾ। ਤੇ ਕੀ ਕੁਝ ਹੈਗਾ ਇਹਦੇ ਉੱਤੇ ਇਨਵੈਸਟੀਗੇਸ਼ਨ ਅਜੇ ਜਾਰੀ ਹੈਗੀ ਹੈ। ਸਾਡੀ ਡੀਐਸਪੀ ਵਿਕਰਮ ਬਰਾੜ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਅਜੇ 1 ਘੰਟੇ ਦੇ ਕਰੀਬ ਹੋਇਆ ਹੈ ਵੀ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਜਾਂਚ ਅਜੇ ਸਾਡੀ ਚੱਲ ਰਹੀ ਹੈਗੀ ਹੈ। ਸੋ ਬੜੀ ਜਲਦੀ ਅਸੀਂ ਰਿਵੀਲ ਕਰਾਂਗੇ ਕਿ ਇਹਨਾਂ ਦੇ ਕੋਲੋਂ ਕੀ ਕੁਝ ਸਾਨੂੰ ਬਰਾਮਦ ਹੋਇਆ ਤੇ ਕੀ ਕੁਝ ਉਸ ਹੱਤਿਆਕਾਂਡ ਦੇ ਵਿੱਚ ਇਹਨਾਂ ਵੱਲੋਂ ਰਿਵੀਲ ਕੀਤਾ ਗਿਆ ਸੀ। ਵਿਕਰਮ ਬਰਾੜ ਉਹ ਅਫਸਰ ਹੈਗੇ ਨੇ ਜਿਹੜੇ ਕਿ ਸਿੱਧੂ ਮੂਸੇਵਾਲਾ ਹੱਤਿਆਕਾਂਡ ਦੇ ਵਿੱਚ ਜਿਹੜੀ ਸੈੱਟ ਬਣੀ ਹੋਈ ਆ ਉਹਦੇ ਵੀ ਮੈਂਬਰ ਨੇ। ਏਜੀਟੀਐਫ ਦੇ ਵੀ ਅਫਸਰ ਹੈਗੇ ਨੇ ਤੇ ਉੱਪਰੋਂ ਜਿਸ ਇਲਾਕੇ ਚੋਂ ਗ੍ਰਿਫਤਾਰ ਹੋਏ ਨੇ ਖਰੜ ਦਾ ਇਲਾਕਾ ਹੈਗਾ ਤੇ ਉੱਥੇ ਦੇ ਡੀਐਸਪੀ ਵੀ ਹੈਗੇ ਨੇ। ਸੋ ਇੱਕ ਬਹੁਤ ਵੱਡੀ ਅੱਜ ਕਾਮਯਾਬੀ ਮਿਲੀ ਹੈਗੀ ਹੈ ਪੰਜਾਬ ਪੁਲਿਸ ਨੂੰ ਇਸ ਹੱਤਿਆਕਾਂਡ ਦੇ ਵਿੱਚ। ਹੋ ਸਕਦਾ ਹੈ ਕਿ ਅੱਗੇ ਜੋ ਇਨਫੋਰਮੇਸ਼ਨ ਹੈਗੀ ਹੈ ਹੱਥ ਲੱਗ ਸਕੇ ਕਿ ਇਹਨੇ ਇਸ ਕੇਸ ਨਾਲ ਰਿਲੇਟਡ ਜਿਹੜੇ ਬੰਦੇ ਹੈਗੇ ਨੇ ਗੈਂਗਸਟਰ ਹੈਗੇ ਨੇ ਜਿਨ੍ਹਾਂ ਨੂੰ ਪੁਲਿਸ ਦੀ ਭਾਲ ਹੈ ਉਹ ਕਿੰਨੇ ਕੁ ਲੋਕ ਨੇ ਜਿਹੜੇ ਇੱਥੇ ਲੁਕੇ ਹੋਏ ਨੇ। ਕਿਉਂਕਿ ਲਾਰੈਂਸ ਬਿਸ਼ਨੋਈ ਦੀ ਜਿਸ ਦਿਨ ਦੀ ਇੱਥੇ ਉਹਨੂੰ ਦਾ ਰਿਮਾਂਡ ਦੇ ਵਿੱਚ ਲੈ ਕੇ ਆਏ ਨੇ ਉਹਨੂੰ, ਉਸ ਦਿਨ ਤੋਂ ਪੁਲਿਸ ਨੂੰ ਡਰ ਹੈਗਾ ਕਿ ਇੱਥੇ ਲੁਕ ਛਿਪ ਕੇ ਬਹੁਤ ਸਾਰੇ ਗੈਂਗਸਟਰ ਰਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਕਦੇ ਜਦੋਂ ਵੀ ਗੈਂਗਸਟਰ ਬਾਹਰ ਆਵੇ ਲਾਰੈਂਸ ਬਿਸ਼ਨੋਈ ਤਾਂ ਉਹਨਾਂ ਦਾ ਚਾਂਸ ਲੱਗ ਜਾਵੇ ਤੇ ਉਹ ਉਹਨੂੰ ਦੌੜਾਉਣ ਦੇ ਵਿੱਚ ਕਾਮਯਾਬ ਰਹਿਣ। ਸੋ ਇਹ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ ਉਹ ਇਸ ਵਕਤ ਚੋਰੀਆਂ ਦੇ ਉੱਤੇ ਪੁਲਿਸ ਕੰਮ ਕਰ ਰਹੀ ਹੈ। ਉਸੇ ਚੀਜ਼ ਨੂੰ ਲੈ ਕੇ ਦਬਿਸ਼ ਜਾਰੀ ਹੈ। ਬੀਤੇ ਕੱਲ ਵੀ ਇੱਕ ਹੌਸਪੀਟਲ ਕੰਪਲੈਕਸ ਦੇ ਉੱਤੇ ਇਹਨਾਂ ਵੱਲੋਂ ਦਬਿਸ਼ ਕੀਤੀ ਗਈ ਸੀ। 10-12 ਲੋਕ ਉੱਥੋਂ ਇਹਨਾਂ ਨੇ ਗ੍ਰਿਫਤਾਰ ਕੀਤੇ ਸੀ। ਹੋ ਸਕਦਾ ਉਹਨਾਂ ਦੇ ਵਿੱਚੋਂ ਹੀ ਕਿਸੇ ਨੇ ਲੀਡ ਦਿੱਤੀ ਹੋਵੇ ਤੇ ਜਿਹਦੇ ਕਰਕੇ ਅੱਜ ਇਹ ਦੋ ਪੱਟੀ ਤੇ ਗੌਰਵ ਨਾਂ ਦੇ ਜਿਹੜੇ ਇਹ ਗੈਂਗਸਟਰ ਹੈਗੇ ਨੇ ਇਹਨਾਂ ਨੂੰ ਮੋਹਾਲੀ ਦੇ ਬਲੌਂਗੀ ਤੋਂ ਗ੍ਰਿਫਤਾਰ ਕੀਤਾ ਗਿਆ। ਜੀ ਸਿਮਰ, ਥੈਂਕ ਯੂ ਜੀ। ਸੋ ਤੁਸੀਂ ਸੁਣਿਆ ਕਿ ਮੋਹਾਲੀ ਦੇ ਬਲੌਂਗੀ ਤੋਂ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਨੇ ਇਹ ਦੋ ਗੈਂਗਸਟਰ ਕਾਬੂ ਕੀਤੇ ਨੇ ਤੇ ਹੋਰ ਵੀ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੁਣਿਆ ਦੱਸਿਆ ਜਾ ਰਿਹਾ ਕਿ ਇਹਨਾਂ ਗੈਂਗਸਟਰਾਂ ਨੇ ਦੋਸ਼ੀਆਂ ਨੂੰ ਪਨਾਹ ਦਿੱਤੀ ਸੀਗੀ ਤੇ ਇਸੇ ਨੂੰ ਲੈ ਕੇ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਨੇ ਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਮੀਆਂ ਮੁਰਾਦ ਅਲੀ ਜੀ, ਖੁਦਾ ਦੇ ਘਰ ਦੇਰ ਹੈ ਅੰਧੇਰ ਨਹੀਂ, ਹਰ ਸਮੱਸਿਆ ਦਾ ਸਮਾਧਾਨ। ਸਮੱਸਿਆ ਜਿਵੇਂ ਲਵ ਮੈਰਿਜ, ਵਸ਼ੀਕਰਨ, ਕਿੱਤਾ ਕਰਾਇਆ, ਲੋਟਰੀ ਨੰਬਰ ਹੋਵੇ ਜਾਂ ਲੂਟੋ ਮੈਕਸ 649। मेरे और मेरे पति के बीच में बहुत अनबन रहती थी जिसकी वजह से मैं बहुत सारे तांत्रिकों से मिली पर मुझे कोई समाधान नहीं मिला। उसके बाद मैं मियां मुराद अली जी से मिली जिससे कि अब मैं अपने वैवाहिक जीवन में बहुत खुश हूँ। पहला मेरा लव मैरिज को लेके कोई भी काम नहीं बन रहा सी, बहुत जगह ते धक्के खाए। फिर बाद विच मैनू किसी ने मियां मुराद जी अली बारे दस्या ते अज देखो मैं अपने वैवाहिक जीवन दे विच बहुत खुश हाँ। कारोबार एकदम ठप हो गया सी, असी बड़े औखे हो गए। फिर सानू किसी ने मियां मोहम्मद अली जी बारे दसिया, उन्हां ने सारी साडी समस्या दा चंगी तरह जड़ों निपटारा कर दिता। हुण असी बहुत खुश। हुणे कॉल करो 98417 1876।